ਚਿੰਮਾ ਮੈਨੂੰ ਛੱਡ ਦੇ ਓ ਚਿੰਮਾ ਮੈਨੂੰ ਛੱਡ ਦੇ ਮੈਂ ਅਜੇ ਤਾਂ ਦੋ ਹੀ ਪੈਗ ਲਾਇਆ ਤੂੰ ਮੈਨੂੰ ਕਿਉਂ ਪਕੜਿਆ ਓ ਚਿੰਮਾ ਮੈਨੂੰ ਛੱਡ ਦੇ ਮਾਨ ਸਾਹਿਬ ਤੁਸੀਂ ਬੋਲੋ ਆਪਣੀ ਭਰਜਾਈ ਨੂੰ ਮੈਨੂੰ ਛੱਡ ਦੇ ਪੈਗ ਲਾਉਣ ਨਹੀਂ ਦਿੰਦੇ ਯਾਰ ਮੈਨੂੰ ਕਹਦੇ ਛੱਡ ਦੇ ਮੈਨੂੰ ਹੁਣ ਤਾਂ ਮੇਰਾ ਮੂਡ ਬਣਿਆ ਪੈਗ ਲਾਉਣ ਦਾ ਤੇ ਮੈਨੂੰ ਖਿੱਚ ਕੇ ਘਰੇ ਲੈ ਜਾਂਦੀ ਹੈ ਵੇਖ ਮੈਂ ਤੈਨੂੰ ਤਾਰੂ ਪੀ ਵੇਖੇ ਕਿਵੇਂ ਡਿੱਗਦੇ ਫਿਰਦੇ ਤਿੰਨੋਂ ਜਾਣੇ ਚੱਲ ਤੈਨੂੰ ਤਾਂ ਮੈਂ ਦੱਸਤੀਆਂ ਚੌੜਿਆ ਤੂੰ ਤਾਂ ਬਹੁਤ ਚੌੜਾ ਹੋ ਗਿਆ ਦਾਰੂ ਪੀ ਪੀ ਕੇ ਮੌਤ ਪੀ ਪੀ ਕੇ ਡਿੱਗਦੇ ਫਿਰਦੇ ਹੋ ਤਿੰਨੇ ਜਾਣੇ ਗੁਰਪ੍ਰੀਤ ਤੂੰ ਵੀ ਇਹਨੂੰ ਪਕੜ ਮਾਨ ਸਾਹਿਬ ਨੇ ਇਹ ਵੀ ਬੜੀ ਦਾਰੂ ਪੀਣ ਲੱਗ ਗਿਆ ਕੁੱਟ ਕੁੱਟ ਕੇ ਇਹਨਾਂ ਦੇ ਅੱਜ ਲੱਤਾਂ ਦੂੜੀਆਂ ਕਰਦੀਆਂ ਇਹ ਤਿੰਨੋਂ ਜਾਣੇ ਬੜੀ ਦਾਰੂ ਪੀਣ ਲੱਗ ਗਿਆ ਓ ਭਾਬੀ ਗੁਰਪ੍ਰੀਤ ਮੈਂ ਤਾਂ ਬਹੁਤ ਘੱਟ ਦਾਰੂ ਪੀ ਹੈ ਇਹ ਤਾਂ ਚੰਨੀ ਨੇ ਤੇ ਸੁੱਖੇ ਨੇ ਰਲ ਕੇ ਮੈਨੂੰ ਪਿਆ ਤੀ ਗੁਰਪ੍ਰੀਤ ਤੂੰ ਮੈਨੂੰ ਛੱਡ ਦੇ ਮੈਂ ਤਾਂ ਬਹੁਤ ਘੱਟ ਦਾਰੂ ਪੀ ਹੈ ਯਾਰ ਮੈਨੂੰ ਕਿਉਂ ਪਕੜ ਰੱਖਿਆ ਹੈ ਛੱਡ ਦੇ ਗੁਰਪ੍ਰੀਤ ਮੈਨੂੰ ਇੱਕ ਅੱਧਾ ਪੈਗ ਹੋਰ ਲਾਉਣ ਦੇ ਮੈਂ ਸਾਹਿਬ ਤੁਸੀਂ ਘਰੇ ਚੱਲੋ ਤੈਨੂੰ ਮੈਂ ਪੈਗ ਲਵਾਉਣੀ ਆ ਚਿੱਤਰਾਂ ਨਾਲ ਸਰਕਾਰਾਂ ਤਾਂ ਤੁਸੀਂ ਚਲਾਈ ਜਾਂਦੇ ਹੋ ਮੈਂ ਪੈਗ ਲਾ ਲਾ ਕੇ ਸਰਕਾਰਾਂ ਚਲਾਉਂਗੇ ਤੈਨੂੰ ਸ਼ਰਮ ਨਹੀਂ ਆਉਂਦੀ ਤੁਸੀਂ ਤਿੰਨੇ ਰਲ ਕੇ ਤੇ ਦਾਰੂ ਪੀਂਦੇ ਹੋ ਨਾਲੇ ਸਾਰੇ ਗੰਢੇ ਖਾ ਗਏ ਹੋ ਕੱਚੇ ਕੱਚੇ ਜਿੰਨੇ ਲਾਏ ਸੀ ਤੁਹਾਨੂੰ ਸ਼ਰਮ ਜਾ ਹੈ ਕਿ ਨਹੀਂ ਆਹ ਦੇਖ ਚੌੜਾ ਚੰਨੀ ਕਿਵੇਂ ਖੜਿਆ ਪਿੱਛੇ ਹੋ ਭਾਵੀ ਮੈਂ ਦੋ ਪੈਗ ਲਾਏ ਸੀ ਇਹ ਤਾਂ ਸੁੱਖੇ ਨੇ ਤੇ ਆ ਮਾਨ ਸਾਹਿਬ ਨੇ ਮੈਨੂੰ ਪਿਆ ਤੀ ਇਹ ਕਹਿੰਦੇ ਚੰਨੀ ਦੋ ਹੋਰ ਪੈਗ ਲਾ ਲਾ ਮੈਂ ਵੀ ਫਿਰ ਦੋ ਕੁ ਹੋਰ ਲਾ ਲਾ ਮੈਂ ਤਾਂ ਜੇ ਫਿਰ ਵੀ ਠੀਕ ਹਾਂ ਪਰ ਇਹਨਾਂ ਦਾ ਬਾਹਲਾ ਬੁਰਾ ਹਾਲ ਹੋ ਰਿਹਾ ਇਹਨਾਂ ਨੇ ਕੁਛ ਜ਼ਿਆਦਾ ਹੀ ਪੈਗ ਲਾ ਲਏ ਓਏ ਚੰਨੀ ਤੂੰ ਚੁੱਪ ਕਰ ਜਾ ਚਾੜਿਆ ਕਿਉਂ ਦੱਸੀ ਜਾਂਦਾ ਪਹਿਲਾਂ ਸਾਡੇ ਚਿੱਤਰ ਪੈਣ ਵਾਲੇ ਹੋ ਰਹੇ ਆ ਤੂੰ ਚੁੱਪ ਕਰ ਜਾ ਕਿਉਂ ਦਿਮਾਗ ਖਰਾਬ ਕਰ ਰੱਖਿਆ ਹੈ ਮਾਨ ਸਾਹਿਬ ਨੂੰ ਚੰਨੀ ਨੂੰ ਚੁੱਪ ਕਰਾ ਹਾਏ ਚੰਨੀ ਹੈ ਖੋੜਾ ਪੈਗ ਲਾ ਲੈਣਾ ਸੀ ਸਾਰਾ ਸਾਰਾ ਦੱਸੀ ਜਾਂਦਾ ਚੱਲ ਹੁਣ ਕਦੇ ਹੁਣ ਸਾਡੇ ਵੀ ਕਟਾਪਾ ਚੜੂਗਾ ਯਾਰ ਤੂੰ ਤਾਂ ਹੋਰ ਦੱਸ ਦੱਸ ਕੇ